ਜੇਕਰ ਇੰਡੀਆ ਤੋਂ ਦੁਬਈ ਜਾਂਦੇ ਤਾਂ ਉਸ ਰੂਟ ਦੇ ਵਿੱਚ ਆਉਂਦੇ ਆ ਕਿ ਨਹੀਂ ਆਉਂਦੇ? ਠੀਕ ਹੈ, ਕਲੀਅਰ ਵੀ ਸੀਗਾ। ਸਾਡੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਘੈਂਟ ਹੋਵੋਗੇ। ਅੱਜ ਹੈਗੇ 21 ਮਾਰਚ ਅਤੇ 23 ਮਾਰਚ ਨੂੰ ਹੁੰਦਾ ਪਾਕਿਸਤਾਨ ਡੇ, ਮਤਲਬ ਕਿ ਪਾਕਿਸਤਾਨ ਦਾ ਰਿਪਬਲਿਕ ਡੇ, ਜਿੱਦਾਂ ਆਪਣਾ ਇੱਧਰ 26 ਜਨਵਰੀ ਨੂੰ ਹੁੰਦਾ, ਅਤੇ ਜਾਣੀ ਕਿ ਤੁਹਾਡਾ ਗਣਤੰਤਰ ਦਿਵਸ ਹੈ ਜਦੋਂ ਤੁਹਾਡਾ ਸੰਵਿਧਾਨ ਲਿਖਿਆ ਗਿਆ। ਉਦੋਂ ਹੀ ਹੁੰਦਾ ਨਾ ਰਿਪਬਲਿਕ ਡੇ, ਸਾਡਾ ਤਾਂ ਉਦੋਂ ਹੀ ਹੁੰਦਾ। ਹੁਣ ਤੁਹਾਡਾ ਵੀ ਸੰਵਿਧਾਨ ਉਸ ਦਿਨ ਲਿਖਿਆ ਗਿਆ ਨਾ, ਤਾਂ ਹੀ ਉਹ ਰਿਪਬਲਿਕ ਡੇ ਹੈ। ਉਹਦੇ ਰਿਗਾਰਡਿੰਗ ਇੱਕ ਗਾਣਾ ਅਪਲੋਡ ਕੀਤਾ ਆਪਾਂ ਦੂਜੇ ਚੈਨਲ 'ਤੇ PR TV ਐਕਸਟਰਾ 'ਤੇ, ਐਂਡ ਇੱਕ ਗਾਣਾ ਜਿਹੜਾ ਇਸ ਸਾਲ ਦਾ ਉਹ ਅੱਜ ਆਪਾਂ ਦੇਖਾਂਗੇ 2022 ਦਾ, ਅਤੇ ਗਾਣਾ ਦੇਖਦੇ ਕਿੱਦਾਂ ਦਾ ਆਉਣ ਵਾਲਾ। ਉਹਦੇ ਬਾਅਦ ਆਪਾਂ ਨਾਲ ਨਾਲ ਤੁਹਾਨੂੰ ਮੈਂ ਪਰੇਡ ਵੀ ਦਿਖਾਊਂਗਾ, ਮਤਲਬ ਪਰੇਡ ਨਹੀਂ, ਪਰੇਡ ਦੀਆਂ ਰਿਹਰਸਲਸ, ਠੀਕ ਹੈ, ਉਹ ਆਪਾਂ ਵੀਡੀਓ ਦੇ ਮਤਲਬ ਕਰਨਗੇ ਅੱਜ ਤਾਂ। ਯੈਸ, ਸੋ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਪੰਜਾਬੀ ਰੀਅਲ ਟੀਵੀ। ਵੀਡੀਓ ਕਰਦੇ ਹਾਂ ਸ਼ੁਰੂ ਬਿਨਾਂ ਕਿਸੇ ਦੇਰੀ ਤੋਂ। ਬਾਦਲੋਂ ਨੂੰ ਕਿਆ ਹੋ ਰਿਹਾ, ਆ ਬਣਾਉਂਦੇ ਹੁੰਦੇ ਸੀ ਨਾ ਪਿਛੋੜੇ ਦੇ ਚਿੜੀ, ਯਾਦ ਹੈ ਸ਼ੂਜ਼ਾ ਹੈਦਰ ਤੇ ਯਾਸ਼ਿਲ ਸ਼ਾਹਿਦ? ਹਾਂਜੀ, ਬਣਾਉਂਦੇ ਹੁੰਦੇ ਸੀ ਪਰ ਮੈਂ ਨਹੀਂ ਬਣਾਈ। ਨਹੀਂ ਮੈਂ ਬਣਾਈ ਹੈ। ਸ਼ਾਦ ਸ਼ਾਦ ਰਹੇ ਪਾਕਿਸਤਾਨ, ਸ਼ਾਦ ਮਤਲਬ ਕੀ ਹੁੰਦਾ, ਸ਼ਾਦ ਰਹੇ। ਚਲੋ ਗਾਣਾ ਦੇਖਦੇ ਹਾਂ, ਹੁਣ ਨਹੀਂ ਆਪਾਂ ਰੋਕਦੇ ਵਿੱਚ, ਇੰਜੋਏ ਕਰਿਓ। ਜਜ਼ਬਾ ਮੇਰੀ ਪਹਿਚਾਨ ਹੈ ਔਰ ਸੀਨੇ ਮੇ ਹੈ ਈਮਾਨ, ਅੱਲਾਹ ਕਾ ਯੇ ਅਹਿਸਾਨ ਹੈ ਜੋ ਮਿਲਾ ਹੈ ਪਾਕਿਸਤਾਨ। ਕਿ ਹੈ ਯੇ ਕਾਇਦ ਕੀ ਤਕਰੀਰ ਔਰ ਇਕਬਾਲ ਕੀ ਤਾਬੀ, ਸਦਾ ਆਬਾਦ ਰਹੇ ਸ਼ਾਦ ਰਹੇ ਪਾਕ ਜ਼ਮੀਂ ਹੈ ਯੇ ਦੁਆ, ਜਾਨੋ ਦਿਲ ਇਸ ਪਰ ਕੁਰਬਾਨ, ਸ਼ਾਦ ਹੈ ਯੇ ਪਾਕਿਸਤਾਨ, ਸਬਸੇ ਉੱਚਾ ਇਸਕਾ ਨਾਮ, ਸ਼ਾਦ ਹੈ ਯੇ ਪਾਕਿਸਤਾਨ, ਮੇਰੀ ਮੇਰੀ ਹੈ ਇੱਕ ਪਹਿਚਾਨ, ਸ਼ਾਦ ਹੈ ਯੇ ਪਾਕਿਸਤਾਨ, ਗੂੰਜ ਰਹੀ ਹੈ ਯੇ ਆਵਾਜ਼, ਸ਼ਾਦ ਹੈ ਯੇ। ਕੀ ਦੇਖ ਰਹੇ ਹੈ ਲਹੂ ਸ਼ਹੀਦੋ ਕਾ ਸ਼ਾਮਿਲ ਇਸ ਧਰਤੀ ਕੀ ਮਿੱਟੀ ਮੇਂ, ਸਰਸ਼ਾਰ ਹੈ ਜਜ਼ਬਾ ਔਰ ਹਿੰਮਤ ਇਸ ਵਤਨ ਕੀ ਹਰ ਬਸਤੀ ਮੇਂ, ਇਸ ਪਰ ਚਮਕਾ ਇਸਤਕਲਾਲ ਰਹੇ ਕਾਇਮ ਔਰ ਜ਼ਿੰਦਾਬਾਦ, ਆਜ਼ਾਦ ਰਹੇ ਸ਼ਾਦ ਰਹੇ ਪਾਕ ਜ਼ਮੀਂ ਹੈ ਯੇ ਦੁਆ, ਜਾਨੋ ਦਿਲ ਇਸ ਪਰ ਕੁਰਬਾਨ, ਸ਼ਾਦ ਹੈ ਯੇ ਪਾਕਿਸਤਾਨ, ਸਬਸੇ ਉੱਚਾ ਇਸਕਾ ਨਾਮ, ਸ਼ਾਦ ਹੈ ਯੇ ਪਾਕਿਸਤਾਨ, ਮੇਰੀ ਮੇਰੀ ਹੈ ਇੱਕ ਪਹਿਚਾਨ, ਸ਼ਾਦ ਸ਼ਾਦ ਰਹੇ, ਗੂੰਜ ਰਹੀ ਹੈ ਯੇ ਆਵਾਜ਼, ਸ਼ਾਦ ਰਹੇ ਪਾਕਿਸਤਾਨ, ਮਤਲਬ ਆਬਾਦ ਰਹੇ, ਆਬਾਦ ਰਹੇ। ਹਾਂਜੀ, ਸ਼ਾਇਦ ਮੈਨੂੰ ਇਹ ਲੱਗਾ, ਮੈਂ ਵੀ ਇਹੀ ਹੋ ਸਕਦਾ, ਹਮੇਸ਼ਾ ਹੀ ਰਹੇ, ਖੁਸ਼ ਰਹੇ, ਜਦੋਂ ਤੱਕ ਸਾਡਾ ਇਹ ਇਨਸਾਨੀ ਦਿਮਾਗ ਕੰਮ ਕਰਦਾ। ਤੇ ਲਿਰਿਕਸ ਬਹੁਤ ਘੈਂਟ ਆ, ਬੜੇ ਜੋਸ਼ ਨਾਲ ਭਰੇ। ਇੱਕ ਗੱਲ ਤੁਸੀਂ ਨੋਟ ਕੀਤੀ, ਸਾਰੇ ਜਣੇ ਨਾ ਬੜੇ ਸਮਾਈਲ ਕਰਕੇ ਗਾ ਰਹੇ ਆ। ਹਾਂਜੀ, ਮੈਂ ਵਿੱਚ ਖੋ ਗਈ ਸੀਗੀ, ਮੈਂ ਵੀਡੀਓ ਵੀ ਬਣਾ ਰਹੀ ਹਾਂ, ਮਸਾਂ ਖਿੱਚ ਕੇ ਬਾਹਰ ਲਿਆਉਣਾ ਮੈਂ ਇਹਨਾਂ ਨੂੰ, ਵੀ ਮੇਰੇ ਰਿਐਕਸ਼ਨ ਵੀ ਦੇਣਾ, ਉਹਦੇ ਇੰਨਾ ਮਜ਼ਾ ਆ ਰਿਹਾ ਸੀ ਨਾ, ਉਹ ਲੜਕੀ ਕਿੰਨੀ ਮਤਲਬ ਐ ਜਿਵੇਂ ਜੋਸ਼ ਨਾਲ ਪੂਰੇ, ਹਾਂ ਪੂਰੇ, ਮਤਲਬ ਵਧੀਆ ਲੱਗਾ, ਸਹੀ ਹੈ। ਇਹ ਕੀ ਵੈਲਡਿੰਗ ਹੋ ਰਹੀ ਹੈ, ਕਾਫੀ ਸਾਰੀਆਂ ਕਮਿਊਨਿਟੀਜ਼ ਦਿਖਾਈਆਂ, ਕਮਿਊਨਿਟੀਜ਼ ਦੇ ਵਿੱਚ ਕਾਫੀ ਸਾਰੇ ਪੇਸ਼ੇ ਦਿਖਾਏ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਮਜ਼ਦੂਰ ਹੈ, ਹਨਾ। ਮੈਂ ਵੇਖਿਆ ਵੀਡੀਓ 'ਚ ਜ਼ਿਆਦਾਤਰ ਇਹ ਹਮੇਸ਼ਾ ਦਿਖਾਉਂਦੇ ਸਰਦਾਰ ਇੱਕ ਬੰਦਾ, ਹਾਂ ਮਤਲਬ ਉਹ ਚੀਜ਼ ਦਿਖਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਵਿਊਜ਼ ਇੰਡੀਆ ਤੋਂ ਵੀ ਹੋਣੇ ਆ, ਇੰਡੀਆ ਦੇ ਪੰਜਾਬੀਆਂ ਨੇ ਵੀ ਦੇਖਣੇ, ਇੰਡੀਆ ਦੇ ਸਿੱਖਾਂ ਨੇ ਵੀ ਦੇਖਣੇ ਆ, ਤੇ ਪਰ ਨਹੀਂ ਵੈਸੇ ਇਹਨਾਂ ਦੇ ਧਿਆਨ ਦਿੰਦੇ ਆ। ਪ੍ਰੋਜੈਕਟ ਦੇਖੋ ਕਾਫੀ ਵੱਡਾ ਲੱਗ ਰਿਹਾ ਨਾ, ਮਤਲਬ ਜਿਸ ਹਿਸਾਬ ਨਾਲ ਇਹਨਾਂ ਨੇ ਵੀਡੀਓ ਬਣਾਈ ਆ, ਕਿੰਨੇ ਲੋਕੀ ਲਏ ਆ, ਕਿੰਨੀਆਂ ਅਲੱਗ ਅਲੱਗ ਲੋਕੇਸ਼ਨਸ ਆ। ਹਾਂਜੀ, ਪਠਾਨੀ ਲਾ ਕੇ ਜਾ ਰਹੀ ਤਾਰਾ ਸਦਾ ਯੂੰ ਧਮਕਦਾ ਰਹੇ।
नाम ये उफक पे तेरा युद्ध रक्षा रहे अनबिलीवेबल लगता पाकिस्तान है क्या खूबसूरत अच्छा आ मेरे ख्याल पहाड़ ओवल ही सीगे केड़े जो आप दुबई गए थे आप रस्ते च पाकिस्तान जो उत्तों टप्पे से अभी उदो देखे से यार ये पहाड़ मतलब पाकिस्तान वाले ही लग रहे हैं उही सी बिल्कुल सच्ची उही सी मैं पिछे करके जरूर देखना चाहवागा हालांकि गरंटी तो नहीं मैं देंदे असी पर मैं लग रहा उतो तक जितों तक मैं लग रहा ये आ वाले हमने तुम सू दस दो कि एक केड़ी साइड के पहाड़ है कि ये मतलब जेकर इंडिया तो दुबई जाने तो उस रूट के आते हैं कि नहीं आते ठीक है कमेंट करके दस दो सही क्योंकि सानू इदा पहचानी ना कि किस केड़ी साइड के है जिहड़ा इन्होंने एंड दे झंडा दिखाया झंडे दे विच भी ओ हल्की हल्की डॉट्स आ मतलब डॉट्स टाइप आ जिदा एक मैं किदां दसां मतलब एक वक्री चीज़ की है ये वाली इन्होंने एंड जिदा आप कहने कोक स्टूडियो ने अज ऐतकी बड़ा वधिया काम किया वक्रे वक्रे कॉन्सैप्ट लैके आए हैं पर इस बार जो पाकिस्तान डे का आई माई गॉड इस बार का जो पाकिस्तान डे का जो गाना है ना ये गाने के देखो किन्ने डिफरेंट डिफरेंट सीन्स किन्ने डिफरेंट डिफरेंट कॉन्सैप्ट कस्टम्स वक्रे वक्रे इंस्ट्रूमेंट्स ते वक्रे वक्रे लोकां नाल जाके इन्होंने जिहड़ा शूट कीता ना बहुत ही मजा आया यार जिवें हुण इधर कॉलेज है कॉलेज विच जाके इन्होंने शूट कीता जिद्दां ना मतलब सारे नूं फड़ाता चलो जी तुसीं भी जाओगे मतलब अच्छा लगेगा देखण नूं सही है हर चीज मतलब वधिया लगा सॉन्ग वैसे इन्हां दी ना म्यूजिक वैसे बहुत वधिया लगदा मैनूं कंपोजिशन बहुत कैंड हुंदे आ पता नहीं वक्रे वक्रे इंस्ट्रूमेंट्स यूज करदे आ अगले बंदे जिहड़े रहंदे उत्थे उन्हां नूं वाकई ए वेख के सॉन्ग होर ज्यादा जोश आऊगा कि हां असीं इत्थे रहिंदे आ साडे सर प्राउड फील हुंदा है ताईं मतलब कमेंट ज्यादा ही आंदे आ कि मैनूं प्राउड फील हुंदा है कि असीं पाकिस्तान रह रहे आ एंड एक गल इन्हां दी है ना कि इन्हां दी जिहड़ी मीडिया इंडस्ट्री है ना ओह बहुत जोर दिंदी है इन्हां चीज़ां ते टूरिज्म ते खास करके पिछे जे हुणे पंजाब कल्चर दा गाना आया जिहड़ा आपां मैं देखिया सी कल परसों तो अज जो हूँ यह गाँव है ये देखो इन्होंने जोड़ा एंडिंग सीन से किन्ने सारे लैंडस्केप्स दिखाए किन्ने जोड़े ब्यूटीफुल नज़ारे से है ना वो दिखाए जंगल दिखाए माउंटेन्स दिखाए एंड दे स्नो दिखाए ठीक है तो स्नो दिखाने बाद क्योंकि स्नो देख के आप सारा सीन वाइट वाइट हो गया उस तो बाद उन्होंने जोड़े उन्होंने कस्टम से एक पूरा सैटअप एक वाइट टोन के है ना कि आपको अजीब नहीं लगी चीज़ जिदा ए लगा कि उत्थे पहुँच के हूँ उत्थे जाके सैटअप किया इन्होंने उत्थे जाके हूँ गाना शूट कर रहे हैं है ना तो वह चीज़ मतलब बड़ी सोहनी लगती है देखने इन्हों का जोश बड़ा वधिया सीगा जब इन्हों की एक्टिंग की मॉडलिंग की गल करिए बहुत जबरदस्त सी डायलॉग्स मतलब इन्हों के प्रोनाउंस करने का तरीका एक इन्हों की बॉडी लैंग्वेज जो समाइल फेस करके इन्होंने लिरिक्स प्रोनाउंस किए हैं जबरदस्त सीगा वैसे जी मैंने बस च बह के मतलब शूट किया या फिर बस में मतलब सवारी होगी मतलब वादू जी ने हो गए उसे वीडियो बना ली इन्होंने ओरिजिनल मतलब मतलब एक्साइटमेंट सारे दिखाएंगे क्योंकि अपना ही उन्होंने रोक रोक के ज्यादातर बोल नहीं सकते क्योंकि वीडियो फिर कहने के भाई वीडियो रोकते बहुत हाँ पर जो इन्होंने एंडिंग सीन्स दिखाए से मजेदार बाकी एक पेशावर का सीन दिखाया जिथे मैच देख रहे हैं सारे
ਮਤਲਬ ਹਰ ਚੀਜ਼ ਦਿਖਾਈ ਹੈ ਇਹਨਾਂ ਨੇ, ਇਹਨਾਂ ਨੇ ਸਾਰੀ ਕਮਿਊਨਿਟੀਜ਼ ਦੇ ਬੰਦੇ ਦਿਖਾਏ, ਅਸੀਂ ਜਿੱਤੇ ਹਾਂ ਤੇ ਸਾਨੂੰ ਕਿੰਨੀ ਖੁਸ਼ੀ ਹੋਈ ਹੈ, ਅਸੀਂ ਹਰਾ ਤਾਂ ਬਾਕੀਆਂ ਨੂੰ। ਸਹੀ ਹੈ, ਬਹੁਤ ਸਹੀ ਹੈ ਯਾਰ। ਸ਼ੂਜ਼ਾ ਹੈਦਰ ਬਹੁਤ ਵਧੀਆ ਗਾਣੇ ਗਾਉਂਦੇ ਆ, ਬਹੁਤ ਵਧੀਆ ਕੰਪੋਜ਼ ਕਰਦੇ ਆ, ਵਧੀਆ ਸੋਹਣੀ ਆਵਾਜ਼ ਆ ਦੋਨਾਂ ਦੀ, ਵਾਇਸ ਸੋਹਣੀ ਸੀ। ਜਿਹੜੇ ਇਹਨਾਂ ਨੇ ਸਾਰੀ ਕਮਿਊਨਿਟੀਜ਼ ਦਿਖਾਈਆਂ ਉਹ ਇੱਕ ਵੱਖਰਾ ਕਨਸੈਪਟ ਦਿਖਾਤਾ ਇਹਨਾਂ ਨੇ, ਹਨਾ। ਤੇ ਚਲੋ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਰਿਪਬਲਿਕ ਡੇ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਤੇ ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀ 23 ਤਰੀਕ ਨੂੰ ਜਿਹੜੀ ਪਰੇਡ ਹੋਣੀ ਹੈ, ਉਹ ਪਰੇਡ ਦੀ ਜੋ ਰਿਹਰਸਲਸ ਕਰਦੇ ਆ ਪਹਿਲਾਂ, ਹਨਾ, ਤੇ ਉਹ ਰਿਹਰਸਲਸ ਦੀਆਂ ਕੁਝ ਝਲਕੀਆਂ ਆਪਾਂ ਤੁਹਾਡੇ ਨਾਲ ਦੇਖਾਂਗੇ। ਵੀਡੀਓ ਪੂਰੀ ਦੇਖੋ ਬਿਲਕੁਲ ਐਂਡ ਤੱਕ, ਤੇ ਚੈਨਲ ਸਬਸਕ੍ਰਾਈਬ ਕਰੋ, ਲਾਈਕ ਠੋਕਦੇ ਹੋਣੇ, ਤੇ ਆ ਜਾਓ ਦੇਖੋ। ਕੰਮ ਖਰਾਬ ਹੋ ਸਕਦਾ। ਹੈਲੀਕਾਪਟਰ ਆਪਾਂ ਜ਼ਿਆਦਾਤਰ ਫਿਲਮਾਂ ਚ ਦੇਖਦੇ ਹਾਂ, ਲਟਕੇ ਹੋਏ ਆ ਚਾਰ ਜਣੇ। ਅਰੇ ਕੀ ਬਾਤ ਹੈ, ਕਲਰਸ ਕੇਟ ਕੈਲੀਫੋਰਨੀਆ ਕਲਰਸ, ਅੱਛਾ ਅਲੱਗ ਅਲੱਗ ਹੋ ਗਏ। ਹਾਂ ਕਲਰ ਇੱਕ ਹੀ ਫੇਰ ਦੇਖ ਰਿਹਾ ਨਾ, ਹਾਂ ਆ ਗਏ ਸਾਰੇ। ਅਰੇ ਵਾਹ ਯਾਰ, ਅੱਛਾ ਇਹਨਾਂ ਨੇ ਇਹਨਾਂ ਦੀ ਉਹਦਾ ਕਲਰ ਹੈ ਜੋ ਇਹਨਾਂ ਦੇ ਪਰਚਮ ਦਾ ਝੰਡੇ ਦਾ ਉਹ ਰੰਗ ਬਣਾਏ ਇਹਨਾਂ ਨੇ। ਹਾਂਜੀ ਯਾਰ, ਬਹੁਤ ਟਾਈਮ ਹੋ ਗਿਆ ਲਾਈਵ ਨਹੀਂ ਦੇਖਿਆ। ਅੱਗੇ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਮਿਲਟਰੀ ਵਾਲੇ ਜਹਾਜ਼ ਆਪਣੇ ਉੱਤੋਂ ਟੱਪਦੇ ਹੁੰਦੇ ਸੀ ਛੱਤਾਂ ਦੇ, ਉਹ ਪਰਚੀਆਂ ਸਿੱਟ ਕੇ ਜਾਂਦੇ ਹੁੰਦੇ ਸੀ ਨਾ, ਯਾਦ ਆ ਛੋਟੇ ਹੁੰਦੇ? ਯਾਦ ਆ ਛੋਟੇ ਹੁੰਦੇ? ਹਾਂਜੀ, ਉਹ ਮਤਲਬ ਸੈਲੀਬ੍ਰੇਟ ਕਰਨ ਦਾ ਤਰੀਕਾ ਹੁੰਦਾ ਕਿ ਉਹ ਵੱਖਰੀ ਵੱਖਰੀ ਸਿਟੀਜ਼ ਦੇ ਵਿੱਚ ਨਾ ਇੱਦਾਂ ਛੋਟੀ ਛੋਟੀਆਂ ਪੱਤੀਆਂ ਜਿਹੀਆਂ ਬਣਾਈਆਂ ਹੁੰਦੀਆਂ ਕਾਗਜ਼ ਦੀਆਂ, ਉਹਨੂੰ ਮਤਲਬ ਕਿ ਇਹਦਾ ਸਪਲੈਸ਼ ਕਰਕੇ ਜਾਂਦੇ ਆ ਉੱਪਰ, ਪੂਰੇ ਆਸਮਾਨ 'ਚ ਸਿੱਟ ਦਿੰਦੇ ਆ ਅਤੇ ਉਹ ਸਾਰੇ ਦੇ ਲੋਕਾਂ ਦੇ ਘਰੇ ਡਿੱਗਦੀਆਂ। ਅਤੇ ਉਹ ਬੜਾ ਛੋਟੇ ਹੁੰਦੇ ਇੱਕ ਐਕਸਾਈਟਮੈਂਟ ਹੁੰਦੀ ਸੀਗੀ। ਅੱਛਾ ਉੱਪਰੋਂ ਦੀ ਉਹ ਪੈਰਾਸ਼ੂਟ ਦੇ ਜ਼ਰੀਏ, ਮਤਲਬ ਉਹਨਾਂ ਨੇ ਛਾਲ ਮਾਰਤੀ ਉੱਥੋਂ ਪੈਰਾਸ਼ੂਟ ਦੇ ਜ਼ਰੀਏ ਨੀਚੇ ਆਉਣਗੇ। ਸੁਭਾ ਯਾਰ ਬਹੁਤ ਵਧੀਆ ਸੀ ਵੀਡੀਓ। ਹਜੇ ਜਿਹੜੀ ਤੁਹਾਡੀ ਓਫੀਸ਼ੀਅਲ ਪਰੇਡ ਆਏਗੀ 23 ਮਾਰਚ ਨੂੰ, ਅਤੇ ਉਹ ਸਾਨੂੰ ਵੀਡੀਓ ਸੈਂਡ ਕਰਿਓ, ਆਪਾਂ ਉਹ 'ਤੇ ਵੀ ਰਿਐਕਸ਼ਨ ਬਣਾਵਾਂਗੇ, ਠੀਕ ਹੈ। ਅਤੇ ਬਾਕੀ ਵੀਡੀਓ ਮਜ਼ੇਦਾਰ ਸੀ, ਘੈਂਟ ਸੀ, ਮੈਨੂੰ ਤਾਂ ਮਜ਼ਾ ਆਇਆ, ਮੈਨੂੰ ਆਪ ਵਧੀਆ ਲੱਗੀ। ਮਤਲਬ ਇੰਨੀ ਲੰਬੀ ਸੀ ਵੀਡੀਓ, ਪਿੱਛੇ ਆਪਾਂ ਬੋਲਦੇ ਰਹੇ ਹਾਂ, ਦੱਸਦੇ ਰਹੇ ਹਾਂ, ਯਾਰ ਵਧੀਆ ਲੱਗੀ। ਜਿਹੜੇ ਫਾਈਟਰ ਜੈਟਸ ਹੈ ਨਾ, ਮਤਲਬ ਕਮਾਲ ਦੀ ਚੀਜ਼ ਆ, ਮਤਲਬ ਕਿ ਆਰਮੀ ਲਈ ਤਾਂ ਕਮਾਲ ਦੀ ਹੈ, ਪਰ ਜਿਹੜੇ ਲੋਕ ਆਮ ਲੋਕ ਆਪਣੇ ਵਰਗੇ ਦੇਖਦੇ ਆ ਨਾ, ਉਹਨਾਂ 'ਚ ਵੀ ਜੋਸ਼ ਭਰ ਜਾਂਦਾ ਦੇਖ ਕੇ। ਇੱਕ ਨਾ ਇੱਕ ਇਹਨਾਂ ਦੀ ਆਵਾਜ਼ ਇੰਨੀ ਗਰਜਵੀਂ ਆਉਂਦੀ ਆ, ਪੂਰੇ ਆਸਮਾਨ ਦੇ ਵਿੱਚ ਖਿਲਰ ਜਾਂਦੀ ਆ ਕਿੱਦਾਂ, ਅਤੇ ਉਹ ਚੀਜ਼ ਵਧੀਆ ਲੱਗਦੀ ਆ, ਬਹੁਤ ਮਜ਼ਾ ਆ ਗਿਆ ਵੇਖਿਓ। ਮਿਲਦੇ ਹਾਂ ਫਿਰ ਤੁਹਾਨੂੰ ਹੁਣ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਤੇ ਚੱਕੀ ਰੱਖੋ ਇੱਦਾਂ ਹੀ ਕੰਮ।